ਜਿਹੜੇ ਮੇਰੇ ਵੀਰ ਕਹਿੰਦੇ ਨੇ ਕਿ ਸੀਟ ਬੈਲਟ ਰਿਮਾਈਂਡਰ ਕਿਵੇਂ ਕੰਮ ਕਰਦਾ, ਅੱਜ ਤੁਹਾਨੂੰ ਦਿਖਾਉਣਾ ਕਿਵੇਂ ਕੰਮ ਕਰਦਾ। ਗੱਡੀ ਨੂੰ ਕਰ ਲਿਆ ਅਨਲੌਕ। ਇੱਦਾਂ ਦਾ ਕੋਈ ਸਿਸਟਮ ਹੁੰਦਾ ਆਪਣੀ ਸੀਟਾਂ ਦੇ ਨੀਚੇ, ਦੇਖ ਲਓ। ਇਹਨੂੰ ਵੇਟ ਸੈਂਸਰ ਵੀ ਕਹਿ ਦਿੰਦੇ ਆ। ਜਦੋਂ ਗੱਡੀ ਦੇ ਵਿੱਚ ਕੁਛ ਵੀ ਵੇਟ ਪੈਂਦਾ, ਪਤਾ ਲੱਗਦਾ ਗੱਡੀ ਨੂੰ ਕਿ ਹਾਂ ਸੀਟ 'ਤੇ ਵੇਟ ਪੈ ਗਿਆ, ਉਦੋਂ ਇਹ ਰਿਮਾਈਂਡ ਕਰਨਾ ਸ਼ੁਰੂ ਕਰਦੀ ਹੈ। ਅਦਰਵਾਈਜ਼ ਡਰਾਈਵਰ ਸਾਈਡ 'ਤੇ ਤਾਂ ਕਰਦੀ ਹੈ, ਪਰ ਹੁਣ ਜੇ ਗੱਡੀਆਂ ਆ ਰਹੀਆਂ ਨੇ ਉਹਨਾਂ ਦੇ ਪਿੱਛੇ ਵਾਲੀ ਸੀਟਾਂ 'ਤੇ ਵੀ ਰਿਮਾਈਂਡ ਕਰਨ ਲੱਗ ਗਈ, ਤਾਂ ਉਹ ਪੱਤੀਆਂ ਜੇ ਲਾ ਲੈਂਦੇ ਨੇ ਅੱਜ ਕੱਲ੍ਹ। ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਕਹਿੰਦੇ ਏਅਰ ਬੈਗ ਨਹੀਂ ਖੁੱਲ੍ਹਦੇ, ਜੇ ਉਹ ਏਅਰ ਬੈਗ ਜਦੋਂ ਖੋਲ੍ਹਣਾ ਨਾ ਸੈਂਸਰ ਨੂੰ ਮੂਹਰਲਿਆਂ ਨੂੰ ਪਤਾ ਲੱਗਿਆ ਉਦੋਂ ਹੀ ਖੋਲ੍ਹਣੇ ਆ। ਇਹ ਚੀਜ਼ ਦੀ ਇੰਨੀ ਕੋਈ ਟੈਨਸ਼ਨ ਨਾ ਲਿਆ ਕਰੋ, ਠੀਕ ਹੈ ਨਾ। ਬਾਕੀ ਹਾਂ, ਉਹ ਪੱਤੀਆਂ ਜੇ ਲਾਉਣ ਵੀ ਕੋਈ ਇਸ਼ੂ ਨਹੀਂ ਹੈਗਾ, ਬਾਹਲਾ ਵੱਡਾ ਕੋਈ ਕੰਮ ਨਹੀਂ ਹੈਗਾ ਇਹ ਬਹਾਦਰੀ ਦਾ। ਉਹ ਚੀਜ਼ਾਂ ਨਾ ਵੀ ਲਾਇਆ ਕਰੋ ਤਾਂ ਵੀ ਕੋਈ ਫਾਇਦਾ ਨਹੀਂ, ਕਿਉਂਕਿ ਆਪਣੀ ਜ਼ਿੰਦਗੀ ਆਪਦੇ ਹੱਥ ਆ, ਕੋਈ ਪਤਾ ਨਹੀਂ ਅੱਜ ਕੱਲ੍ਹ ਚੀਜ਼ਾਂ ਦਾ।